तो परे हो जा मामा। बढ़िया जी, ठीक ठाक। 15 लाख का डर गया वे बंदे लोड़बंद ही लगे। परसों का परसों का बैठ डिमांड पता की कीती भी, एक फराटा पखा दे दो बस, एक मंजा दे दो बस। चलो जी एक चीज होर थोड़े लिए वीडियो बनाने ना, जी 2 किलो भार सिर ते रखना पैंदा भाई, फिर जाके ब्लॉग बनता है। उन्होंने पूछा सी भाई हुण फोन करके भी केड़ा मंजा चाहिए है, मैं फोल्डिंग वाला कह रहे थे असं, पर उन्होंने फोन करके कहिंदे बाण दा चाहिए मंजा, सूती बाण। हाँ जी ठीक है, तो मंजे चका लिए मंजे हारले दिखाई देने पहला। यह हाया बूसा धूम वाला, मैं जो कोई पूछ रहा केड़ा भाई ये धूम वाला है। उपर दी ट्रेन जा रही है, तो हाँ जी दोस्तों देसी राइडर सिद्ध एक होर नवे ब्लॉग के स्वागत है। वीडियो की शुरुआत करते हैं, एक शहर के लोकल गेड़ा हैलमेट मैं चक लिया है, तो किसी की हैल्प कर जाना सी यार, तो उन्होंने अज मैं भुल गया दिमाग चो निकल गया सीगा, तो किसी भैन का ब्याह है वो आए थे अपने घर, तो उन्होंने छोटी मोटी चीज़ें चाहिए सी, बड़ी बड़ी डिमांड नहीं की बंद ने, छोटी मोटी चीज़ें चाहिए सी बस, वो हैल्प करके आप आने गए, तो शहर के गेड़ी लाने गए, गल्लां बातें साझिया करते नाल बने रहो। जिन्होंने चैनल सबसक्राइब किया अपना नवा चैनल है सबसक्राइब कर दो भाई, चक लेगा आज सवेरे भी गेड़ी लाई थी, इस तो पहला ब्लॉग आ चुके शायद या ये पहला आ रहा मैं नहीं पता, तो चलिए माड़ा जल्दी लेट हो रहा, तो इन कर लिए थोड़ा जहा वार्म अप गर्म कर लिए। चल पाया तो पहला आप चलते हैं कि उरे सुंदर बस्ती पैंती है अपने उरे एरिया, तो जितों आए थे है ना एक बार देख लिए उन्होंने हालात घर के बई भी लोड़मंद है नहीं है, तो उस तो बाद फिर देख देंगे उत्थे मुंडे नूं किसी नाल ले जाके उन्होंने जिहड़ी जिहड़ी चीज़ की डिमांड करनगे ना, छोटी कहा यार फैन कहा उन्होंने एक पखा कहा मंजा कहा है ना, भी वो चीज़ा आप नाल दी नाल अरेंज करा देंगे। वाइजर मैं उपर चक्या होगा लाजो तू भी माड़ा जहा नज़ारा आए बूसा का, आवाज़ सुने आवाज सुनती रहे। हैलमेट के माइक तो लग चुका पर इस तो वधिया क्वालिटी का माइक एक होर मैं ऑर्डर किया होगा, तो वह अपने को जल्दी आ जाने। बाकी थोनू किमें लग रही वीडियोस, एक मैं लैपटॉप लैन की सोच रहा एडिटिंग वास्ते, क्योंकि मैं बिना म्यूजिक तो ला रहा जिन्हें भी वीडियोज़ पा रहा बिना म्यूजिक तो पा रहा, तो वो करके लो भी सवाद जा नहीं आता होना जो कई बार बोरिंग हो जाए बिच बिच कम, तो वो करके आप एडिटिंग लैपटॉप से करा करा, फिर देखो सिरा करा दे। अंडर ब्रिज चल रहा, अंडर ब्रिज से जाके देख देंगे पाँगा खोरू, संगरूर जो अंडर ब्रिज है एक छोटा पर है, कुका पता नहीं तुम सुने ना सुने कि कुका मेरे से जवाक दिया। ओए हाया बूसा बस्ती च पता नहीं की होगा भाई, मैं पहली बार लेके जा रहा उत्थे जनता अद्धे ने तो पछाने नहीं मैनू क्योंकि हेलमेट तक क्या है ना। ओए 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 क्या आवाज आ रही है, ओए ऊपर दी ट्रेन जा रही है, आ चुके हैं जी बस्ती में, सुंदर बस्ती में ब्यूटीफुल बस्ती
कॉलोनी देखिए उरे घर कितने जा उन्हों का मुंडा कोई आया नहीं की हाल है किवें रवि आया नहीं रवि आ रहे हाँ हाँ जाके आना होने लगे बच्चे कट्ठे आ रही सी की लंघ रहा सी बुलट लंघ रहा सी अच्छा संघ दे थोड़ी जिम्मेवारी जा रहा मैं वीडियो बना ली थोड़ी किसी असली लाने देना ठीक है ना बैठन देना उत्ते रवि रवि आ गया भाई अपना भाई है उरे ते थानू दिखाने उरे महल्ले दे विच पहला घर घर देखे की हाल है वीरे ठीक हो ते उरे पहला आपां इक वार घर देखिए जिन्हां दा कुड़ी दा विआह हैगा फिर उस हिसाब नाल आपां उन्हां दी उह कर दांगे ना जवाक जी तां हुण इह सारे नवें ने ना पछाणन नूं हट गए आपां नूं चलो इना कर ही सकते एक चीज होर भी जो भी अस करते हैं अजक दो साल हो गए ढाई साल हो गए डोनेशन नहीं लेंगे किसी को अपनी जेब चो जिन्ना होंगे करी जाने बी ठीक है ना रवि सिस्टम ਲੈ ਵੀ ਧੰਨਵਾਦ ਤੁਹਾਡਾ ਤੁਸੀਂ ਹਾਇਬੂਸਾ ਸਾਂਭ ਕੇ ਰੱਖਿਆ ਥੈਂਕਸ ਤੇ ਰਵੀ ਹੋਰੀ ਬਾਈ ਆਟੋ ਤੇ ਸੀਗੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਆਪਦਾ ਆਟੋ ਚੱਕ ਲਓ ਬਾਈ ਇਹਦੇ ਵਿੱਚ ਹੀ ਮੈਂ ਪੱਖਾ ਰਖਾ ਦਿੰਦਾ ਅਤੇ ਅੱਗੇ ਬਸਤੀ ਜਾ ਕੇ ਇਹਦੇ ਵਿੱਚ ਹੀ ਆਪਾਂ ਉਹ ਰੱਖ ਲਾਂਗੇ ਮੰਜਾ ਰੱਖ ਲਾਂਗੇ ਮੰਡੀ ਜਾ ਕੇ ਅਤੇ ਚਲੋ ਚੱਲੀਏ ਉਰੋਂ ਨਿਕਲੀਏ ਬਾਈ ਟਾਈਮ ਨਾਲ ਕਿਤੇ ਰੌਲਾ ਪੈ ਜੇ ਹੈ ਸਾਈਡ ਤੇ ਹੋਇਆ ਤੂੰ ਉਹ ਬਸ ਕਰੋ ਉਰੇ ਮੈਂ ਦੇਖੋ ਕਿਵੇਂ ਮੇਲਾ ਲੱਗ ਗਿਆ ਹਾਂ ਯੂਟਿਊਬਰ ਹੈ परे हो जा मामा की हाल है बढ़िया जी ठीक ठाक कितने दा मिल गया ये 15 लाख दा 15 लाख दा वाह वाह मोटे तर के बंदे ने लै भी पीछे मंडी आ रही है पूरी अपने आया बूसा दे बस्ती दे सारे मुंडे साइकिल ही आ रहे ने चलो हुण आपां ना रवि नूं मैं कहता जिथों इलैक्ट्रॉनिक आसमान समून जब मिलता है उत्थे चलते आपां इलैक्ट्रॉनिक ही हुंदा आ पखे पुखे जे बिजली वाली दुकान ते चलदे बिजली वाली दुकान ते बई पहला पखा चका दईए आ जा रहा रवि दा आटो रवि दी गड्डी ओए डर गया ओए ओए होए आ गई बैटर रखे इन्होंने पाई पा रहे हूँ हेलमेट तो आ गया यार थोड़ा जहा ट्रैफिक बहुत औखा होंगे गा जिम्मे इधर उधर देखते दे रहने अपना उमें देखा नहीं जाता इधर उधर मतलब पिछे मुड़ के देखना कुछ और
गए जी भाई जी के इलेक्ट्रॉनिक्स मेरे अपने भाई ने ला लो भी उरे दुकान वाले ते फराटा पखा ही रहा भी बस बहुत चक लो फिर जो उन्होंने जो पसंद है जो बड़ा लगता जोड़ा बड़ा लगता हौला फिर देख कोई होर ये वाला चक के देखी फर्क तो पता लग जू तेन उस तो भी हौला फिर इन यही जी आने अजकल फराटा हिंदुस्तान कंपनी है चक लो रख लो फिर आप हूँ इस तुम मंजे वाले ठीक है फोटो खिंचन लग गए इधर कि मेरा भी सच तू पहला ना देखा सी ना हारले ते आए जी आप पहला कीड़ा लाया जो हारले ते सी हारले दिखाई देने पहला यह हाया बूसा धूम वाला मैं जो कोई पूछ रहा कि भाई ये धूम वाला बस फिर समझ फिर समझ आते ने उ दोने काम हो जाने तेरे एंगल का पता नहीं यार मैनू मेरा ना माउंट जहा लाया मैं एंगल पता नहीं सैट आ रहा है या ना इन्हों नहीं चुका लिया चल ना रवि और बड़े रिएक्शन मिल रहे ने हेलमेट नू मिलते ने मेरे लगता भी आ की फिर कल ही हेलमेट का ही फिर अच्छा है अच्छा उपर ले डर गए ठीक ठाक अच्छा उरे बोर्ड लग रहा तेरा अपने लाइटा बंद हुई पी माड़ा देख जी की प्रॉब्लम है तार तूर टूटी होगी हाँ बंद ही ने आई लव संगरूर वो देख ली माड़ा अच्छा चलो ठीक है वीरे बंदे डरा रहे थे ना उपर बोर्ड ला रहे थे बंदे वो डर गए थे तो वह सामने ना आई लव संगरूर आप अपना बनाया हुआ बई इंडिया गेट वो जो छोटा जहा संगरूर बनया हुआ साढ़े मुंडिया ने संगरूर दिया ने यूथ पावर ग्रुप ने साढ़े ने बनाया ये आप दिहाड़ी करके बहुत सोहनी चीज़ बनी हुई है उत्ते फिर आपने लवाया आई लव संगरूर ये थोड़ी कमाई ना जो तो मैं पैसे कमा ना तुम वीडियो देखते हो दूसरे चैनल से अपने वो तो बनाया सी आई लव संगरूर एक पासे एक सब एक पासे पंजाबी संगरूर से लाइटा बंद हो गई उन्होंने कहेगा मुंडा बोर्ड वाला है ये ठीक कर दूगा तो चलो हूँ आप मंडी चलते हैं जितों मंजे मिलने ਵਾਲਾ ਕੰਮ ਹੋ ਗਿਆ ਚਲੋ ਮੰਜੇ ਵਾਲਾ ਹੋ ਜੂਗਾ ਹੁਣ ਅਤੇ ਮੁੰਡਿਆਂ ਨਾਲ ਇਹਨਾਂ ਦਾ ਇੱਕ ਵਾਰ ਉਹਨਾਂ ਦੇ ਘਰ ਪਹੁੰਚਦੇ ਕਰ ਦਾਂਗੇ ਬਾਈ ਫਿਰ ਉਸ ਤੋਂ ਬਾਅਦ ਨਿਕਲ ਆਵਾਂਗੇ ਬਸ ਫੈਮਿਲੀ ਵਾਲਾ ਤਾਂ ਕਾਨੂੰ ਦਿਖਾਉਣੀ ਹੈ ਮੈਂ ਕਿਹਾ ਜਿਨ੍ਹਾਂ ਦੇ ਦੇ ਰਹੇ ਹੈਗੇ ਠੀਕ ਆ ਉਹ ਚੀਜ਼ ਤਾਂ ਕਾਨੂੰ ਦਿਖਾਉਣੀ ਹੈ ਪਰ ਇੱਕ ਵਾਰ ਮੈਂ ਆਪ ਗੇੜਾ ਮਾਰਿਆ ਸੀ ਤਸੱਲੀ ਕਰਨ ਵਾਸਤੇ ਵੀ ਬੰਦੇ ਹੈ ਨਾ ਕਈ ਵਾਰ ਨਸ਼ਾ ਨੁਸ਼ੀ ਕਰਦੇ ਹੁੰਦੇ ਨੇ ਯਾਰ ਅੱਜ ਕੱਲ੍ਹ ਬਹੁਤ ਮਾੜਾ ਹਾਲਤ ਨੇਗੇ ਸੰਗਰੂਰ ਦਾ ਰੇਲਵੇ ਚੌਂਕ ਹੈ ਆਹ ਚੌਂਕ ਵੀ ਆਪਾਂ ਨੇ ਬਣਾਇਆ ਹੋਇਆ ਹੈ ਐਕਸੀਡੈਂਟ ਬਹੁਤ ਹੁੰਦੇ ਸੀ ਪਹਿਲਾਂ ਇਹਦੇ ਵਿੱਚ ਫੁਕਰੀ ਮਾਰ ਰਿਹਾ ਅੱਜ ਮੈਂ ਥੋੜ੍ਹੀ ਜਿਹੀ ਪੁਰਾਣੀਆਂ ਚੀਜ਼ਾਂ ਯਾਦ ਆ ਰਹੀਆਂ ਨੇ ਤਾਂ ਕਹਿ ਰਹੇ ਦੁਬਾਰਾ ਐਕਟਿਵ ਹੁੰਦੇ ਆ ਬਾਈ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਕੱਟ ਹੋ ਗਏ ਇੱਕ ਤਰ੍ਹਾਂ ਨਾਲ ਉਸ ਉਹ ਲਾਈਫ ਤੋਂ ਥੋੜ੍ਹੇ ਜਿਹੇ ਦੁਬਾਰਾ ਐਕਟਿਵ ਹੁੰਦੇ ਆ पसंद है भाई पसंद है तेनू आ गया भाई प्राइवेट जेट आ जाओ उन्होंने पूछा सी भाई हुण फोन करके भी केड़ा मंजा चाहिए है मैं फोल्डिंग वाला कह रहे थे असं पर उन्होंने फोन करके कहते बाण का चाहिए मंजा सूती बाण ठीक है तो मंजे चका लिए मंजे खान मारना चाह चल देनी है ना बोधा हो जाता
ਇਹ ਹੈਵੀ ਇਹੀ ਹੈ ਸਭ ਤੋਂ ਹੈਵੀ ਸਭ ਤੋਂ ਹੈਵੀ ਹੈ ਇਹ ਕਰ ਦੇ ਕੱਢ ਦੇ ਬਾਈ ਬਸ ਸਾਫ ਜਾ ਬਸ ਦੋਣ ਦੂਣ ਕਾਸ ਕੀ ਦੇਈ ਪਹਿਲਾਂ ਹੀ ਬਸ ਇੱਕ ਬਹੁਤ ਹੈ ਇੱਕ ਕਿਹਾ ਸੀ ਉਹਨਾਂ ਨੇ ਬੜਾ ਪੁੱਛ ਲਾ ਇਹ ਵੀ ਪੁੱਛ ਲਾ ਕਿਹਾ ਤਾਂ ਇੱਕ ਸੀ ਜੋੜੀ ਲੈ ਲੈ ਜੋੜੀ ਹੋ ਜਾ ਕਈ ਵਾਰ ਝੁੱਗੀ ਹੁੰਦਾ ਹੈ ਅੱਗੇ ਘਰ ਛੋਟਾ ਹੁੰਦਾ ਹੈਗਾ ਪ੍ਰੋਬਲਮ ਇਹ ਵੀ ਹੈ ਨਾ ਉਹਨਾਂ ਨੂੰ ਪੁੱਛ ਲਾ ਮੈਂ ਚਲੋ ਜੀ ਇੱਕ ਚੀਜ਼ ਹੋਰ ਤੁਹਾਡੇ ਲਈ ਵੀਡੀਓ ਬਣਾਉਣੇ ਨਾ ਜਿਹੜੀ ਦੋ ਕਿਲੋ ਭਾਰ ਸਿਰ 'ਤੇ ਰੱਖਣਾ ਪੈਂਦਾ ਬਾਈ ਫਿਰ ਜਾ ਕੇ ਵਲੋਗ ਬਣਦਾ ਹੈਗਾ ਚੈਨਲ ਸਬਸਕ੍ਰਾਈਬ ਕਰ ਦਿਓ ਲਾਈਕ ਕਰ ਦਿਓ ਵੀਡੀਓ ਨੂੰ ਅਤੇ ਵੀਡੀਓ ਸ਼ੇਅਰ ਵੀ ਕਰਦਾ ਕਰੋ ਸਾਡੀ ਦੇਖੋ ਕਿੰਨੇ ਯੂਟਿਊਬਰ ਜਿਹੜੇ ਵਲੋਗਰ ਨੇਗੇ ਕਿੰਨਾ ਔਖਾ ਕਰਦੇ ਨੇ ਬਾਕੀ ਹੈਲਮਟ ਥੋੜ੍ਹਾ ਜਿਹਾ ਹਲੇ ਵੀ ਹੈਵੀ ਹੈ ਪਰ ਫਿਰ ਵੀ 1.5 ਕਿਲੋ ਦਾ ਤਾਂ ਹੋਊਗਾ ਜੇ ਇਸ ਤੋਂ ਵੀ ਲਾਈਟ ਕਰ ਲਿਆ ਆਪਾਂ ਨੇ 1.5 ਕਿਲੋ ਦਾ ਤਾਂ ਹੋਊਗਾ ਹੀ ਹੈਲਮਟ ਦੇਖ ਲਓ ਕਿੰਨਾ ਵੇਟ ਹੈ ਬਾਈ ਇੱਕੋ ਹੀ ਚਾਹੀਦਾ ਹੈਗਾ ਉਸ ਹਿਸਾਬ ਨਾਲ ਹੀ ਉਹਨਾਂ ਨੇ ਮੰਗਿਆ ਸੀ ਚੀਜ਼ ਚਲੋ ਹੁਣ ਰਵੀ ਹੋਰੀ ਪਹੁੰਚਦਾ ਕਰ ਦੇਣਗੇ ਮੈਨੂੰ ਜਾਣ ਦੀ ਲੋੜ ਤਾਂ ਨਹੀਂ ਉਹ ਆਂਟੀ ਆਈਆਂ ਸੀ ਯਾਰ ਉਹਨਾਂ ਨੂੰ ਮਿਲਣਾ ਸੀਗਾ ਮੈਂ ਜਿਹੜੀ ਆਈਆਂ ਸੀ ਘਰੇ ਆਪਣੇ ਮੰਗਣ ਦਾ ਚੱਲ ਜੋ ਲਾਗੀ ਸੇਵਾ ਉਹ ਬਾਈ ਜਿਹੜੀ ਚੀਜ਼ ਅਗਲੇ ਨੇ ਕਹੀ ਸੀ ਯਾਰ ਉਹ ਚੀਜ਼ ਹੈ ਨਾ ਅਗਲੇ 'ਚ ਪੂਰੀ ਹੋ ਚੁੱਕੀ ਹੈਗੀ ਅਤੇ ਮੈਂ ਹੁਣ ਇੱਕ ਵਾਰ ਗੇੜਾ ਮਾਰਿਆ ਨਾ ਜ਼ਰੂਰ ਕਿਉਂਕਿ ਉਹ ਆਂਟੀ ਬਹੁਤ ਉਹ ਕਰ ਰਹੇ ਸੀ ਘਰੇ ਜਦੋਂ ਆਏ ਸੀਗੇ ਵੀ ਉਹਨਾਂ ਨੂੰ ਇੱਕ ਵਾਰ ਮਿਲ ਜਾਣ ਤਾਂ ਵਧੀਆ ਹੈਗਾ ਨਹੀਂ ਰਵੀ ਹੋਰੀ ਕਰ ਹੀ ਦੇਣਗੇ ਕੰਮ ਜੇ ਬੱਸੀਆਂ 'ਚ ਆਪਣੇ ਬਹੁਤ ਪਾਈ ਨੇਗੇ ਰਵੀ ਵਰਗੇ ਅਤੇ ਇਹ ਰਵੀ ਜਿਵੇਂ ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਕਿਸੇ ਦੇ ਘਰੇ ਟੋਇਲਟ ਨਹੀਂ ਹੈਗੀ ਨਾ ਟੋਇਲਟ ਬਣ ਜਾਂਦੀ ਹੈ ਕਿਸੇ ਦੇ ਘਰੇ ਕਿਉਂ ਰਵੀ ਠੀਕ ਹੈ ਜੀ ਅਤੇ ਇਹਦੇ ਕੋਲ ਮੈਨੂੰ ਲੱਗਦਾ ਹੈਗਾ ਜਿੰਨੀ ਵੀ ਤੁਹਾਡੇ ਮੁਹੱਲੇ 'ਚ ਜੇ ਕੋਈ ਕਿਸੇ ਨੂੰ ਲੋੜ ਹੈਗੀ ਜਾਂ ਰਿਸ਼ਤੇਦਾਰੀ ਦੀ ਲੋੜ ਹੈ ਇਹਦੇ ਕੋਲ ਆਉਂਦੇ ਨੇ ਵੀ ਬਾਈ ਆਹ ਸਾਡਾ ਆਹ ਕੰਮ ਕਰਵਾਓ ਬਿਲਕੁਲ ਇੱਦਾਂ ਦੀ ਸੇਵਾ ਹੋਣੀ ਚਾਹੀਦੀ ਹੈ ਜੀ ਇੱਦਾਂ ਦਾ ਜਜ਼ਬਾ ਹੋਣਾ ਚਾਹੀਦਾ ਜਿਹੜਾ ਵੀਰਾ ਮਦਦ ਕਰਦਾ ਕਿਸੇ ਦੀ ਵਿਆਹ ਸ਼ਾਦੀ 'ਚ ਜਿਨ੍ਹਾਂ ਤੋਂ ਕੋਈ ਸਰਦਾ ਨਹੀਂ ਉੱਥੇ ਹੈਲਪ ਦੀ ਲੋੜ ਆ ਹੁਣ ਤਾਂ ਆਪਾਂ ਐ ਲਾਲ ਵਿੱਚ ਪਤਾ ਨਹੀਂ ਸੁਧਰ ਗਏ ਪਤਾ ਨਹੀਂ ਘਟ ਗਏ ਪਹਿਲਾਂ ਪਾਗਲ ਹੋਏ ਪਏ ਸੀ ਹਨਾ ਬਿਲਕੁਲ ਜੀ ਬਿਲਕੁਲ ਪਾਗਲ ਹੋਏ ਪਏ ਸੀ ਪਾਗਲਾਂ ਵਾਲੇ ਕੰਮ ਹੋਏ ਕਦੇ ਕਿਸੇ ਨਾਲ ਲੜ ਪਏ ਕਦੇ ਕਿਸੇ ਨੂੰ ਕੁਝ ਕਹਿਤਾ ਚੱਕ ਕੰਪਲੇਂਟ ਸਾਡੀ ਕੋਈ ਤੇ ਹੁਣ ਤਾਂ ਬਾਈ ਬਹੁਤ ਸੁਧਰ ਗਏ ਆਪਾਂ ਤੇ ਹੁਣ ਆਪਾਂ ਵੀ ਚੱਲੀਏ ਬਾਈ ਮੈਂ ਨਾ ਵੈਸੇ ਮੈਂ ਹੁਣ ਜਾਣਾ ਨਹੀਂ ਸੀਗਾ ਉੱਧਰ ਉਹਨਾਂ ਦੇ ਦੁਆਰਾ ਕਿਉਂਕਿ ਰਵੀ ਉਹਨਾਂ ਨੂੰ ਚੁਕਾ ਤਾਂ ਪਹੁੰਚਦਾ ਕਰ ਦੇਣਗੇ ਮੁੰਡੇ ਪਰ ਉਹ ਜਿਹੜੇ ਆਂਟੀ ਸੀ ਯਾਰ ਹਨਾ ਉਹ ਆਪਣੇ ਘਰ ਆਏ ਆਪਣਾ ਜਿਹੜਾ ਹੁਣ ਦਫ਼ਤਰ ਬਣਿਆ ਹੋਇਆ ਟਰੈਕਟਰ ਵਾਸਤੇ ਆਪਣੇ ਸਭ ਬਾਹਰ ਬਣਾਇਆ ਹਨਾ ਉਹਦੇ ਵਿੱਚ ਮੈਂ ਬਿਠਾ ਲਏ ਰਣਵੀਰ ਪਾਣੀ ਲੈ ਕੇ ਆਇਆ ਹਨਾ ਅਤੇ ਬਹੁਤ ਉਹਨਾਂ ਨੇ ਉਹ ਕੀਤਾ ਵੀ ਪਿਆਰ ਨਾਲ ਗੱਲਾਂ ਬਾਤਾਂ ਕੀਤੀਆਂ ਬਾਅਦ ਦੇ ਵਿੱਚ ਮੈਨੂੰ ਜਿਹੜੀ ਮੈਨੂੰ ਚੀਜ਼ ਬੁਰੀ ਲੱਗੀ ਹੈ ਨਾ ਬੁਰੀ ਮਤਲਬ ਵੀ ਮੈਨੂੰ ਹਰਟ ਹੋਈ ਉਹ ਚੀਜ਼ ਵੀ ਮੈਂ ਪਾਣੀ ਪਿਲਾਇਆ ਰਣਵੀਰ ਗਲਾਸ ਲੈ ਕੇ ਆਇਆ ਹੈ ਨਾ ਉਸ ਤੋਂ ਬਾਅਦ ਕਹਿੰਦੇ ਪੁੱਤ ਅਸੀਂ ਧੋ ਦਈਏ ਅਤੇ ਬਾਈ ਦੱਸ ਨਹੀਂ ਸਕਦਾ ਵੀ ਹੈ ਨਾ ਵੀ ਕੀ ਫੀਲ ਹੋਇਆ ਵੀ ਉਹਨਾਂ ਉਹ ਕੀ ਸਮਝ ਰਹੇ ਨੇ ਵੀ ਹੈ ਨਾ ਫਿਰ ਕੀ ਹੋ ਗਿਆ ਨਾ ਵੀ ਜੇ ਆਪਣੇ ਘਰ ਆ ਗਏ ਆਪਾਂ ਪਾਣੀ ਪਿਲਾਇਆ ਪਾਣੀ ਪਿਲਾਉਣ ਤੋਂ ਵੀ ਕਹਿੰਦੇ ਅਸੀਂ ਗਲਾਸ ਧੋ ਦਈਏ ਉਹਨਾਂ ਨੇ ਇਹ ਗੱਲ ਕਹੀ ਓਹੋ ਅਤੇ ਉਹ ਚੀਜ਼ ਬਾਈ ਲੱਗ ਜਾਂਦੀ ਨੇ ਕਈ ਵਾਰ ਦਿਲ 'ਤੇ ਹੈ ਨਾ ਵੀ ਆਪਣੇ ਕੀ ਕਿਵੇਂ ਦਾ ਹਾਲੇ ਤੱਕ ਆਪਣੇ ਲੋਕਾਂ ਦੀ ਮਾਨਸਿਕਤਾ ਕਿਵੇਂ ਦੀ ਹੈ ਮੇਰਾ ਸਾਰਿਆਂ ਨਾਲ ਪਿਆਰ ਹੈ ਬਾਈ ਮੁਸਲਮਾਨਾਂ ਨਾਲ ਹਿੰਦੂਆਂ ਨਾਲ ਸਿੱਖਾਂ ਨਾਲ ਹੈ ਨਾ ਸਾਰੇ ਪਾਸੇ ਮੁਹੱਲਿਆਂ ਦੇ ਵਿੱਚ ਬਸਤੀਆਂ 'ਚ ਬਾਈ ਹੈ ਨਾ ਸਭ ਨਾਲ ਹੀ ਪਿਆਰ ਹੈ ਆਪਣਾ ਸਭ ਨੂੰ ਸਾਰੇ ਇੱਕੋ ਜਿਹੇ ਲੱਗਦੇ ਨੇ ਮੈਨੂੰ ਤਾਂ ਬੰਦੇ ਨੇ ਪੰਜਾਬ ਪੁਲਿਸ ਖੜੀ ਹੈ ਨਾਕਾ ਲਾਈ ਬਚ ਕੇ ਇਹ ਤਾਂ ਕੋਈ ਮਾਰਚ ਮੂਰਚ ਕੱਢ ਰਹੇ ਨੇ ਅੱਜ ਬਰਾਂ ਦੀ ਲੰਘ ਜਾਂਦੇ ਹਾਂ ਸਾਨੂੰ ਪੰਗਾ ਲੈਣਾ ਤਕੜਾ ਕੰਮ ਕੀਤਾ ਕਰਕੇ ਉਹ ਇਧਰੋਂ ਦੀ ਲੰਘ ਜਾਂਗੇ ਅੰਡਰ ਬ੍ਰਿਜ 'ਚ ਲੰਘ ਜਾਂਗੇ ਆਪਾਂ ਵਾਪਸ ਘਰ ਜਾ ਕੇ ਬਸ ਮੈਂ ਜਿੰਮ ਜਾਂਦਾ ਯਾਰ ਬਹੁਤ ਟਾਈਮ ਹੋ ਗਿਆ ਮੇਰੀਆਂ 2 ਛੁੱਟੀਆਂ ਊਂ ਵੀ ਵੱਜ ਗਈਆਂ ਜਿੰਮ ਮੈਂ ਤਾਂ ਜਾਇਆ ਨਹੀਂ ਗਿਆ ਹੈਗਾ ਕਿੱਥੇ ਲਈ ਫਿਰਦਾ ਹੈ ਬੂਸਾ ਥੋੜ੍ਹੇ ਕੁ ਟਾਈਮ ਨੂੰ ਦੇਖਿਓ ਇਹਦੇ ਆਟਾ ਆਉਂਦਾ ਜਿਹੜੇ ਹਿਸਾਬ ਨਾਲ ਆਪਣੇ ਕੰਮ ਨੇ ਨਾ ਥੋੜ੍ਹੇ ਕੁ ਟਾਈਮ ਨੂੰ ਦੇਖਿਓ ਸੌਦਾ ਲੈਣ ਚੱਲਿਆ ਜੀ ਹਾਇਆ ਬੂਸਾ 'ਤੇ ਹਸਪਤਾਲਾਂ ਚ ਪੀਜੀਆਈ ਚ ਛੋਟਾ ਜਿਹਾ ਹੁੰਦਾ ਸੀ ਤੂੰ
ਇਹਦੇ ਬਹੁਤ ਬਾਲ ਜੁੱਡੀ ਪਥਰੀ ਸੀ ਨਾ ਪੀਜੇ ਲਈ ਫਿਰ ਗਏ ਬਾਈ ਇਹਨੂੰ ਬਹੁਤ ਬੱਚਾ ਵਗੈਰਾ ਠੀਕ ਹੋ ਗਿਆ ਕੁਛ ਨਾ ਲੈ ਕੇ ਆਇਆ ਮੇਰੇ ਵਾਸਤੇ ਮੈਂ ਕੁਛ ਮੰਗਾ ਲਿਆ ਮੈਂ ਠੰਡਾ ਨਾ ਨਾ ਕੁਛ ਨਾ ਕੁਛ ਨਾ ਬਸ ਆ ਚੱਕ ਲਓ ਬਸ ਕਿਹਦੇ ਵਾਸਤੇ ਨਾ ਨਾ ਉਹ ਹੋਰ ਬਾਈ ਬਣ ਕੇ ਬਾਈ ਬਣ ਉਹ ਨਹੀਂ ਆ ਰਹਿਣ ਦੇ ਬਾਈ ਯਾਰ ਡਿਊ ਫੜ ਲੈ ਜਾਇਆ ਜੱਟ ਨੂੰ ਉਹ ਤੈਨੂੰ ਡਿਊ ਪਲਾ ਕੇ ਤੋੜਨਗੇ ਹੁਣੇ ਇਹ ਭਾਈ ਆਪਣੇ ਭਰਾ ਨੇ ਵੀ ਉਰੇ ਸਾਰੇ ਹਨਾ ਬੱਸੀ ਦੇ ਵਿੱਚ ਕੀ ਵਾਲਾ ਵੀਰ ਠੀਕ ਹੋ ਉਹ ਚੱਕ ਲਓ ਬਾਈ ਇਹਨਾਂ ਦੀ ਕੁੜੀਆਂ ਦਾ ਵਿਆਹ ਹੈ ਬਾਈ ਤੇ ਆਂਟੀ ਬਸ ਬਸ ਵੀਰੇ ਧੰਨਵਾਦ ਓਕੇ ਜੀ ਓਕੇ ਓਕੇ ਜੀ ਟਾਈਮ ਬਾਅਦ ਮੈਂ ਉਰੇ ਆਇਆ ਨਾ ਤਾਂ ਕਰਕੇ ਉਹ ਤਾਂ ਜਿਹਨਾਂ ਦੇ ਮੰਜਾ ਲੈ ਕੇ ਆਇਆ ਉਹ ਤਾਂ ਚਲੇ ਗਏ ਬੰਦੇ ਜਿਨ੍ਹਾਂ ਲਈ ਸਮਾਨ ਲੈਣਾ ਹੈ ਇਹ ਆਪਣੇ ਭਾਈ ਨੇ ਕਿਹਾ ਇਹ ਸਾਡਾ ਭਾਈਚਾਰਾ ਮੜਾ ਦੱਸ ਦਿਆ ਕਰੋ ਮੈਨੂੰ ਜੇ ਕੋਈ ਲਾਉਂਦਾ ਫਿਰ ਉਸ ਹਿਸਾਬ ਨਾਲ ਆਪਾਂ ਸਿਸਟਮ ਸ਼ੁਰੂ ਕਰੀਏ ਆਪਣੇ ਬਸਤੀ ਚ ਆਈ ਰਾਮਨਗਰ ਚ ਉਧਰ ਹੈਗਾ ਥੋੜਾ ਜਿਹਾ ਫਲੇ ਵੀ ਪ੍ਰਾਬਲਮ ਮੈਂ ਗੇੜਾ ਮਾਰਦਾ ਫਿਰ ਮੈਂ ਉੱਥੇ ਠੀਕ ਹੈ ਜੀ ਕਰਦੇ ਆ ਸ਼ੁਰੂ ਮੁੰਡੇ ਪਹਿਲਾਂ ਬਹੁਤ ਮੁੰਡੇ ਦੇਖ ਲਾ ਭਰਤੀ ਕਰਾਏ ਜਿਹੜੇ ਪਹਿਲਾਂ ਕਰਾਏ ਨੇ ਉਹਨਾਂ ਚ ਕਈ ਕਿਹੜੇ ਠੀਕ ਨੇ ਹੁਣ ਉਹਨਾਂ ਚ ਫਰਕ ਹੈਗਾ ਜੀ ਮੁੰਡੇ ਬਿੱਟੂ ਦਾ ਜਮਾ ਹੀ ਰਹਿਤਾ ਜੀ ਜਮਾ ਹੀ ਛੱਡ ਕੇ ਹੋਰ ਮੁੰਡਾ ਹੋਰ ਸੀ ਆਪਣੇ ਇਧਰੋਂ ਸੁੰਦਰ ਬਸਤੀ ਜੋ ਵੀਜ਼ਾ ਨਾਮ ਮੁੰਡਾ ਹਾਂ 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 ਜਾਣਦੇ ਹੁਣੇ ਛੱਡ ਗਿਆ ਜਮਾ ਹੀ ਤਿਆਗ ਕਰਤਾ ਜੀ 8-7 ਮਹੀਨੇ ਹੋ ਗਏ ਉਹਨਾਂ ਨੂੰ ਛੱਡੇ ਨੂੰ ਆ ਫੈਮਿਲੀ ਬੁਲਾ ਕੇ ਗਈ ਆ ਕੋਲਡ ਡਰਿੰਕ ਆਪਾਂ ਨੂੰ ਉਰੇ ਖੜਿਆ ਨੂੰ ਤੇ ਬੰਦੇ ਦੇਖ ਲਾ ਕਾਗਜ਼ ਚੁੱਕ ਚੁੱਕ ਕੇ ਹਨਾ ਪੈਸੇ ਕਮਾਏ ਹੋਏ ਆਪਣੇ ਤੇ ਲਾਤੇ ਬਾਈ ਨੇ ਇਹੋ ਜਿਹੀ ਕਰੋੜਾਂ ਦੀ ਇਹ ਕਰੋੜਾਂ ਦੀ ਕਮਾਈ ਆ ਬਾਈ ਜਿਹੜੀ ਐਂ ਲਾ ਲਓ ਵੀ ਕਮਾਈ ਨਹੀਂ ਜਾਂਦੀ ਹੈਗੀ ਮੈਂ ਕਿਹਾ ਬੰਦੇ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ ਫਿਰ ਵੀ ਆਪਣੇ ਲਈ ਕੋਲਡ ਡਰਿੰਕ ਲੈ ਕੇ ਆਇਆ ਭੱਜ ਕੇ ਹਾਂਜੀ ਹਾਂਜੀ ਹੈ ਹਾਂਜੀ ਓਕੇ ਠੀਕ ਹੈ ਸਾਈਡ ਤੋਂ ਬੱਚੇ ਹੈਲਮਟ ਤਾਂ ਕਿਉਂ ਦਿਖਦਾ ਨਹੀਂ ਇੱਕ ਠੀਕ ਹੈ ਓਕੇ ਓਕੇ ਬਾਈ ਓਕੇ ਵੀਰੇ ਕਿੱਥੇ ਲਈ ਫਿਰਦਾ ਹੈ ਬੂਸਾ ਹਾਂਜੀ ਤੇਲ ਤਾਂ ਪਤਾ ਨਹੀਂ ਫੁੱਲ ਕਰਾ ਲੈਂਦੇ ਇੱਕ ਵਾਰ ਫੂਕ ਦਿੰਦੇ ਇੱਕ ਵਾਰ ਫੂਕ ਦਿੰਦੇ ਨਾ ਯਾਰ ਚੱਲ ਜਾਂਦਾ ਜੀ 15-20 ਤਾਂ ਦੇ ਹੀ ਦਿੰਦਾ ਵੀਰੇ ਇਹ ਹਾਂ ਜੀ 1340 ਸੀਸੀ ਹੈ ਨਾ ਇੰਜਣ ਫਿਰ ਵੱਡਾ ਵੱਡਾ ਜੀ ਹਾਂ ਮਰੂਤੀ ਜਿੱਡਾ ਇੰਜਣ ਹੈ ਉਹ ਸਵਿਫਟ ਜਿੱਡਾ ਨਾ ਨਾ ਜੀ ਮੈਨੂੰ ਤਾਂ ਟਾਈਮ ਹੋ ਗਿਆ ਤਾਂ ਮੇਰੇ ਕੋਲ ਬਹੁਤ ਟਾਈਮ ਹੈ 2 ਮਹੀਨੇ ਹੋ ਗਏ ਨੇ ਮੈਂ ਉਰੇ ਯੂਥ ਪਾਵਰ ਗਰੁੱਪ ਵਾਲਾ ਵਿਕਰਮ ਹੈ ਮੈਂ ਵਿਕਰਮ ਜੀ ਹਾਂਜੀ ਤੁਹਾਡੀ ਸ਼ਕਲ ਨਹੀਂ ਯਾਦ ਆਈ ਮੈਨੂੰ ਸ਼ਕਲ ਨਹੀਂ ਯਾਦ ਆ ਰਹੀ ਤੁਸੀਂ ਲੋਕਲ ਹੀ ਹੋ ਹਾਂ ਹਾਂ ਤੇ ਉਧਰ ਜੀ ਨਿਕਲਦੇ ਆ ਸਿੰਘ ਸਭਾ ਗੁਰੂ ਕਿ ਨਹੀਂ ਹਣਾ ਮੈਂ ਜੂਸ ਪਾਵਰ ਵਾਲਾ ਠੀਕ ਹੈ ਬਾਈ ਓਕੇ ਜੀ ਹੁਣ ਪਛਾਣ ਲਿਆ ਕਹਿੰਦਾ ਹੈਲਮਟ ਤਾਰੇ ਜਦੋਂ ਫਿਰ ਪਛਾਣ ਲਿਆ ਚਲੋ ਠੀਕ ਹੈ ਜੀ ਧੰਨਵਾਦ ਪਛਾਣ ਲਿਆ ਤੁਹਾਨੂੰ ਚੌਂਕੀ ਮੂਰੀ ਖੜਾ ਸੀਗਾ ਇੱਕ ਵਾਰ ਤਾਂ ਜਦੋਂ ਕੋਈ ਦੇਖਦਾ ਨਾ ਉਹ ਕਿਉਰਿਓਸਿਟੀ ਹੁੰਦੀ ਹੈ ਕੀ ਹੁੰਦੀ ਆ ਉਹ ਜਾਗਦੀ ਹੈ ਬੰਦੇ ਦੇ ਮਨ ਦੇ ਵਿੱਚ ਇੱਕ ਹੁਣ ਹੁੰਦਾ ਬੰਦੇ ਨੂੰ ਵੀ ਯਾਰ ਇਹ ਪਤਾ ਕਰੀਏ ਇਹਦੇ ਬਾਰੇ ਕੀ ਚੀਜ਼ ਹੈ ਤੇ ਚਲੋ ਬਾਈ ਹੁਣ ਘਰੇ ਚੱਲਦੇ ਹਾਂ ਘਰੇ ਜਾ ਕੇ ਆਪਣੇ ਜਿਹੜੇ ਜਿਮ ਨੂੰ ਚੱਲਦੇ ਹਾਂ ਜਿਹੜਾ ਕੰਮ ਕਰਨਾ ਸੀ ਇਹ ਘਰੇ ਬੱਗੂ ਆਣਾ
ਰਹਾਇਸ਼ ਅਮਰਜੀਤ ਸਿੰਘ ਮਾਨ ਪਿੰਡ ਆ ਗਿਆ ਬਾਈ। ਵੀਡੀਓ ਹੁਣ ਅੱਗੇ ਸ਼ੁਰੂ ਕਰਾਂਗੇ। मैं जिम भी मेरी अज फिर कैंसल हो गई। मैं सवेरे जा सवेर दे शरीर शुरू कर दें यार, सवेर ही सही है जिम। तो हूँ फैमिली नाल कि बाहर जा रहा है, इस करके जिम कैंसल हो गई। तो मिलते अगली वीडियो दे विच, दिलों धन्यवाद तुहाडा सारेदा।